Murdabad! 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 Kisan Virodhi Bill Maaf Chalo! Maaf Chalo! Maaf Chalo! Kisan Virodhi Bill Maaf Chalo! Maaf Chalo! Maaf Chalo! नमस्कार जी, इंसाफ टीवी देख रहे दर्शकों का फिर तो स्वागत है। आज गुरदासपुर डीसी ऑफिस नज़दीक गुरु नानक पार्क के कोल डीटीएफ अध्यापक यूनियन गुरदासपुर वालों अपनिया हकी मंगा संबंधी पंजाब सरकार अते मोंटेन सिंह आलूवालिया का पुतला साड़ के नारेबाजी की गई। इस मौके पर यूनियन के प्रधान करनैल सिंह ने साथी आगुआ नाल किया कि अज अपनी हकी मंगा संबंधी डीटीएफ गुरदासपुर अते पठानकोट यूनियन आगुआ अपनी हकी मंगा संबंधी गुरदासपुर डीसी ऑफिस के नेड़े पंजाब सरकार अते खास करके मोंटेन सिंह आलूवालिया का पुतला साड़ के रोस जाहिर किया है। उन्होंने कहा कि मोंटेन सिंह आलूवालिया की मुलाजम मारू नीति अते लोक मारू नीतियां विरुद्ध मोंटेन आलूवालिया का अज पुतला फूकया गया है। प्रधान ने आगुआ नाल कहा कि मोंटेन सिंह आलूवालिया कमेटी दी सिफारसा नू किसान मजदूर मुलाजम अते हर वर्ग विरोधी मारू सिफारसा करार दिता है। देखो इंसाफ टीवी के ब्यूरो दीपक सैनी नाल कैमरामैन पुनीत शर्मा की खास रिपोर्ट। की नाम है तुहाडी, किहड़ी जथेबंदी है ते क्यों तुसीं अज रोस प्रदर्शन पंजाब सरकार खिलाफ कर रहे हो ते पुतला जला रहे हो? ए जी, असीं डेमोक्रेटिक टीचर फ्रंट पंजाब वालों पंजाब के सदे के उत्ते एक फैसला सीगा भी अहीं मोंटेक सिंह आलूवालिया जिहड़ी कमेटी है उहदियां मुलाजम विरोधी नीतियां किसान विरोधी नीतियां उन्हां दे जिहड़ियां खिलाफ जिहड़ियां मुलाजम विरोधी नीतियां खिलाफ जिहड़ियां ने उन्हें एक रिपोर्ट दित्ती अहीं उहदे विरोध दे विच जिहड़ा इह मोंटेक सिंह आलूवालिया का जिहड़ा पुतला साड़न रहे हैं क्योंकि उस कमेटी का चेयरमैन है। की मंगा जी तुहाडियां? साडियां मंगां इह ने जी, असीं मुलाजमां वल्लों जिहड़ी आ इह मंग है वी इन्हां ने निजीकरण जिहड़ी इन्हां दी सिफारिश जिहड़ी इन्हां ने कीती है उहदे विच निजीकरण दा जिहड़ा बहुत ज़्यादा जिहड़ा इन्होंने सिफारिश दी है भी जिवें कारपोरेट घरानियां नूं जिहड़ी है वह सिक्ख्या जिहड़ी है बेची जांदी है वख वख महकमे जिहड़े आ वह जिहड़े आ उन्हां नूं जिहड़ा इह निजीकरण पंचायतीकरण तो इन्हों के हवाले जरा करन दी जिहड़ी सिफारिश की है। इन्हां ने जिहड़ी पंजाब दे मुलाजमां दी तनखाह आ वह केंद्र पैटर्न ते जिहड़ी करन दी की है नवीं भर्ती जिहड़ी आ उन्हूं बंद करन दी सिफारिश की है। इन्हां ने जिहड़े आ होर जिहड़ियां मुलाजम विरोधी नीतियां ने जिहड़ियां उन्हां दी जिहड़ी आ सिफारिश की है। खेती आर्डीनेंस दे विच वी जिहड़ा इन्हां दा जिहड़ा उहदी सिफारिश है क्योंकि गल कहिण दे वी आपां बिजली जिहड़ी है ਉਹਦੇ ਤੇ ਸਬਸਿਡੀ ਜਿਹੜੀ ਆ ਉਹ ਨਹੀਂ ਦੇ ਸਕਦੇ ਇਹ ਇਹਦੀ ਸਿਫਾਰਸ਼ ਦੇ ਵਿੱਚ ਆਉਂਦਾ ਹੈ ਜੀ। ਸਰ ਜੇ ਨਹੀਂ ਮੰਗਾਂ ਪੂਰੀਆਂ ਹੋਣਗੀਆਂ ਫਿਰ ਅੱਗੇ ਕੀ ਕੀਤਾ ਜਾਵੇਗਾ? ਅਸੀਂ ਸਟੇਟ ਲੈਵਲ ਤੇ ਜਿਹੜੇ ਆ ਧਰਨੇ ਲਾਵਾਂਗੇ ਇਹਦੀ ਕੋਟੀ ਸਾਹਮਣੇ ਜਿਹੜਾ ਇਹਦੇ ਉੱਥੇ ਅੱਜ ਆਪਾਂ ਗੁਰਦਾਸਪੁਰ 'ਚ ਫੂਕਣ ਡਏ ਹਾਂ ਪੰਜਾਬ ਦੇ ਵੱਖ ਵੱਖ ਜ਼ਿਲ੍ਹਿਆਂ 'ਚ ਜਿਹੜੇ ਪੁਤਲੇ ਫੂਕੇ ਜਾਣ ਡਿਆ ਅਸੀਂ ਇਹਦੀ ਕੋਠੀ ਦੇ ਅੱਗੇ ਜਾ ਕੇ ਇਹਦੇ ਪੁਤਲੇ ਫੂਕਾਂਗੇ ਔਰ ਮੁੱਖ ਮੰਤਰੀ ਤੱਕ ਵੀ ਜਿਹੜੀ ਆ ਉੱਥੇ ਜਾ ਕੇ ਵੀ ਧਰਨੇ ਜਿਹੜੇ ਆ ਉਹਨਾਂ ਦੇ ਮਤਲਬ ਰਿਆਸਤ ਉੱਤੇ ਲਾਵਾਂਗੇ ਜਾ ਕੇ। ਸਰ ਮੈਂ ਚਰਨਜੀਤ ਸਿੰਘ ਐਜ ਏ ਮੈਥ ਮਾਸਟਰ ਸਾਡੀਆਂ ਮੁਲਾਜ਼ਮ ਮਾਰੂ ਨੀਤੀਆਂ ਇਹ ਸਰਕਾਰ ਦੀਆਂ ਅਸੀਂ ਬੜੀਆਂ ਆਸਾਂ ਲੈ ਕੇ ਇਹ ਸਰਕਾਰ ਬਣਾਈ ਸੀ ਵੀ ਇਹ ਸਰਕਾਰ ਇਹਨਾਂ ਨੇ ਵਾਅਦੇ ਵੀ ਕੀਤੇ ਸੀ ਸਾਡੇ ਨਾਲ ਵੀ ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਮੰਨਾਂਗੇ ਪਰ ਇਹਨਾਂ ਦੀਆਂ ਅੰਦਰ ਖਾਤੇ ਜਿਹੜੀਆਂ ਪੁਰਾਣੀਆਂ ਨੀਤੀਆਂ ਚੱਲਦੀਆਂ ਆ ਰਹੀਆਂ ਉਹਨਾਂ ਨੂੰ ਇਹਨਾਂ ਨੇ ਬਿਲਕੁਲ ਅੱਖੋਂ ਭਰੋਖੇ ਨਹੀਂ ਕੀਤਾ। ਇਹਨਾਂ ਨੇ ਸਭ ਤੋਂ ਵੱਡਾ ਜਿਹੜਾ ਗਰੀਬੀ ਦਾਵੇ ਉੱਤੇ ਕੁਹਾੜਾ ਮਾਰਿਆ ਇੱਕ ਮੁਲਾਜ਼ਮ ਮਾਰੂ ਨੀਤੀਆਂ ਜੋ ਕਿ ਇੱਕ ਦਿਹਾੜੀਦਾਰ ਦੇ ਤਰ੍ਹਾਂ ਇਹ ਕੰਮ ਕਰਦੇ ਆ ਔਰ ਇਹ ਇੱਕ ਸਾਡੇ ਭਾਰਤ ਦੀ ਸਮੁੱਚੇ ਦੀ ਇੱਕ ਮੁੱਢਲੀ ਨੀਂਹ ਆ ਜਿਹੜੇ ਛੋਟੇ ਮੁਲਾਜ਼ਮ ਆ ਇਹਨਾਂ ਦੇ ਆਸਰੇ ਨਾਲ ਹੀ ਸਾਰਾ ਜਿਹੜਾ ਦੇਸ਼ ਆ ਉਹ ਚੱਲਦਾ। ਇਹਨਾਂ ਨੇ ਉਹਨਾਂ ਨੂੰ ਬਹੁਤ ਹੀ ਮਤਲਬ ਆਪਣੇ ਗਿਣੀ ਮਿੱਥੀ ਸਾਜਿਸ਼ ਦੇ ਨਾਲ ਹਰ ਤਰੀਕੇ ਦੀ ਜਿਹੜੀ ਆ ਸਰਵਿਸ ਉਹਨਾਂ ਨੇ ਬੰਦ ਕੀਤੀ ਆ। ਮੋਂਟੇਕ ਆਲੂਵਾਲੀਏ ਦੀ ਸਭ ਤੋਂ ਵੱਡੀ ਇੱਕ ਸਿਫਾਰਿਸ਼ ਵੀ ਇਹਨੇ ਪੁਲਿਸ ਦੀ ਭਰਤੀ ਜਿਹੜੀ ਆ ਉਹ ਵੀ ਬੰਦ ਕੀਤੀ ਆ ਵੀ ਇਹ ਵੀ ਘੱਟ ਕੀਤੀ ਜਾਵੇ ਇਹ ਵੀ ਇੱਕ ਬਹੁਤ ਵੱਡਾ ਕੁਹਾੜਾ ਵਾ। ਸੋ ਅਸੀਂ ਬੇਨਤੀ ਕਰ ਰਹੇ ਹਾਂ ਵੀ ਇਹ ਅਸੀਂ ਅੱਗੇ ਆਪਣੀ ਜੋ ਸਾਨੂੰ ਸਾਡੇ ਪੰਜਾਬ ਦੇ ਜਿਹੜੇ ਸਾਡੇ ਅਹੁਦੇਦਾਰ ਆ ਜਿਹੜੇ ਸਾਡੇ ਲੀਡਰ ਆ ਉਹ ਸਾਨੂੰ ਜਿੱਦਾਂ ਦੀ ਕਾਲ ਦਿੰਦੇ ਰਹਿਣਗੇ ਅਸੀਂ ਉਹਨਾਂ ਦਾ ਉੱਦਾਂ ਦਾ ਸਾਥ ਦਿੰਦੇ ਰਹਾਂਗੇ। ਮੈਂ ਪਲਵਿੰਦਰ ਸਿੰਘ SSA ਰਮਸਾ ਦੇ ਯੂਨੀਅਨ ਦਾ ਆਗੂ ਹਾਂ ਅਤੇ ਅਸੀਂ ਜਿਹੜਾ ਇਹ ਅੱਜ ਦਾ ਰੋਸ ਵਿਚਾਰ ਆ ਤੁਸੀਂ ਦੇਖ ਰਹੇ ਹੋ ਕਿ ਸਮੁੱਚੇ ਭਾਰਤ ਵਿੱਚ ਜਿਹੜਾ ਕਿਸਾਨ ਵਿਰੋਧੀ ਬਿੱਲ ਨੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਤਾਂ ਉਹਦੇ ਵਿੱਚ ਸਭ ਤੋਂ ਵੱਡੀ ਭੂਮਿਕਾ ਪੰਜਾਬ ਅਤੇ ਹਰਿਆਣਾ ਬੜਾ ਕਿਉਂਕਿ ਕਿਸਾਨੀ ਨਾਲ ਸਿੱਧਾ ਸੰਬੰਧ ਹੈ ਇਹਨਾਂ ਦੇ ਜ਼ਿਆਦਾਤਰ ਲੋਕਾਂ ਦਾ। ਪਰ ਇਹ ਜਿਹੜੇ ਮਾੜੂ ਬਿੱਲ ਨੇ ਇਹਦੇ ਵਿੱਚ ਜਦੋਂ ਇਹਦੀ ਨੀਂਹ ਰੱਖੀ ਗਈ ਤਾਂ ਉਹਦੇ ਵਿੱਚ ਕਹਿ ਲਓ ਵੀ ਕਾਂਗਰਸ ਦੀ ਭਾਗੀਦਾਰੀ ਵੀ ਰਹੀ ਮੋਂਟੇਕ ਸਿੰਘ ਆਲੂਵਾਲੀਆ
ਉਹਨੇ ਜਿਹੜੀ ਲਿਖਤੀ ਰੂਪ ਇਹਨੂੰ ਦਿੱਤਾ ਤੇ ਬਾਅਦ ਚ ਜਿਹੜਾ ਜਾਮਾ ਜਿਹੜਾ ਅਸੀਂ ਮੋਦੀ ਸਰਕਾਰ ਨੇ ਪਾਤਾ ਤੇ ਅਸੀਂ ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਜਿਹੜੇ ਤੂੰ ਇੱਕ ਸੱਤਾ ਦੇ ਵਿੱਚ ਆ ਕੇ ਇੰਨਾ ਕਿ ਲੋਕ ਮਾਰੂ ਜਿਹੜੇ ਫੈਸਲੇ ਕਰ ਰਹੇ ਆ ਉਹਦਾ ਤਿੱਖਾ ਵਿਰੋਧ ਕਰਦੇ ਆ ਕਿਉਂਕਿ ਮੁਲਾਜ਼ਮ ਜਥੇਬੰਦੀਆਂ ਸਾਰੇ ਭਾਰਤੀਆਂ ਦਾ ਵਿਰੋਧ ਕਰ ਰਹੀਆਂ ਨੇ ਅਸੀਂ ਪੰਜਾਬ ਦੇ ਵਿੱਚ ਕਿਸਾਨਾਂ ਦੇ ਨਾਲ ਖੜੇ ਆ ਸਾਡੇ ਵੀ ਇੱਕ ਪਰਿਵਾਰ ਜਿਹੜੇ ਕਿਸਾਨੀ ਨਾਲ ਸੰਬੰਧ ਰੱਖਦੇ ਨੇ ਔਰ ਅਸੀਂ ਸਮਝਦੇ ਆ ਕਿ ਕਿਸਾਨੀ ਦੇ ਨਾਲ ਹੀ ਸਾਰਾ ਦਰਬਦਾਰ ਚੱਲਦਾ ਹੈ ਬਾਜ਼ਾਰ ਚੱਲਦੇ ਨੇ ਔਰ ਤਿੱਖਾ ਵਿਰੋਧ ਕਰਦੇ ਰਹਾਂਗੇ ਉਦੋਂ ਤੱਕ ਕਰਾਂਗੇ ਜਦੋਂ ਤੱਕ ਮੋਦੀ ਸਰਕਾਰ ਜਿਹੜੀ ਹੈ ਇਹ ਬਿੱਲ ਜਿਹੜੇ ਨੇ ਵਾਪਸ ਨਹੀਂ ਲੈ ਲੈਂਦੀ ਉਦੋਂ ਤੱਕ ਸਾਡਾ ਜਿਹੜਾ ਸੰਘਰਸ਼ ਜਾਰੀ ਰਹੇਗਾ।